7 मिनट एक दुरूद पढ़ लो सारे हजरत औज़ु बिल्लाहि मिनश शैतानिर रजीम बिस्मिल्लाहिर्रहमानिर्रहीम अस्सलातु वस्सलामु अला रसूलिल करीम अबिल कासिम मुहम्मद वाला الطيبين الطاهرين أما بعد فقد قال إمام الصادق عليه الصلاة والسلام ولاية ولي ولاية الله صلوات سچیاں دے سچیاں دے سچے امام دا سچا فرمان میرے گوانڈی ٹھیک رویا ہے ہمسایا چنگا ہوئے نا تو بڑا عزت طلب ہوں تسی میرے ہمسایا ہونا پچھا تو دور بیٹھن نا میرے گوانڈی چنگے رویا ہے انہا دکھایا رہے او چنگا ہے تو آڈت میرا صادق امام ਤੁਹਾਡੇ ਤੇ ਮੇਰਾ ਸੱਚਾ ਇਮਾਮ ਮੈਂ ਇਸ ਜੁਮਲੇ 'ਚ ਵੇਖ ਲੈਣਾ ਬਈ 2 ਮਿੰਟ ਸੁਣਦੇ ਹੋ ਜਾਂ 5 ਮਿੰਟ ਤੁਹਾਡੇ ਤੇ ਮੇਰਾ ਸਾਦਿਕ ਇਮਾਮ ਤੁਹਾਡੇ ਤੇ ਮੇਰਾ ਸੱਚਾ ਇਮਾਮ ਇਰਸ਼ਾਦ ਫਰਮਾ ਰਿਹਾ ਦੁਨੀਆ ਵਾਲਿਆਂ ਮੇਰੇ ਦਾਦੇ ਅਲੀ ਦੀ ਵਿਲਾਇਤ ਅੱਲਾਹ ਦੀ ਵਿਲਾਇਤ ਹੈ بندے میں ویکھے نا دو بڑھڑے تے ایک جوان ہے جنہ یا علی نہیں آکھیا لیکن میں انہوں دا چہرہ پڑھیا ہے مکرو نہیں یا نہیں او کیونکہ دیکھو نا میں سیدہ 40 سال ذکر پاک نو ہو گئے تے خاندانی طور تے 7ویں پشت ہے شبیر کی مدد سید بدر الدین سرکار تے سید صدر الدین سرکار ساڈی جد اعلی ہیں تے 10-15 سال میں آئمہ دے مزارات چوندا رہیا تے ہن وی میں چہرہ نہ پڑھ سکاں تے وقت میری کمزوری میرے سامنے بندہ تسی لے آؤ میں تو پڑھ دے ساں بھئی علی و ولی اللہ علیہ یا مکرو ہے ولایت و علی دو طرح میرے امام نے ارشاد فرمایا وارث صاحب تو میں دوویں جملے مولا صادق دے نقل کر رہا ہوں دو طرح پہلا جملہ ہے کہ میرے دادے علی دی ولایت بولو بولو میرے گوانڈی
میرے دادے علی دی ولایت اللہ دی ولایت ہے. دوسرا جملہ میرے مولا نے فرمایا ولایت اللہ ولایت علی اللہ دی ولایت علی دی ولایت. ماشاء اللہ 98% ٹھیک سنا ہے تے ایک دو دانے رہ جاندے ہیں. جدہ رسول پاک مسجد نبوی دے وی تقریر فرمیندے ہیں نا 5-7 دانے اتھے ہی رہ ویندے ہیں. تے 15ویں صدی ہے اج دے دور وچ میرے سامنے 2-3 دانے ہون واتی میں 100/100 ہاں کامیابی ہے جی. غور ہے جملہ ایک عرض کرنا ہے تو امید کافی ہو رہا سی. ایک دفعہ پھر سن لو سید غیر سید میرے بھائی بزرگ ولایت و علی ولایت اللہ علی دی ولایت اللہ دی ولایت. دوسرا جملہ ہے ولایت اللہ ہے ولایت علی اللہ دی ولایت. آنکھا ہوں جم ذہن تیار ہیں ذائن ہو سی اللہ کرے سی. اگر اللہ دی ولایت مستحب ہے تو علی دی ولایت مستحب ہے. فلسفہ نہیں کوئی منطق نہیں کوئی سجی بالکل سادہ جی گل کی. اگر امام صادق دا قول نہ ہوئے میں مجرم ہوں جڑا نہ مننے وہ مجرم ہے. علی دی ولایت اللہ دی ولایت ہے اور اللہ دی ولایت علی دی ولایت. اگر اللہ دی ولایت مستحب ہے تو ٹھیک ہے علی دی ولایت مستحب ہے. او شیعہ اگر اللہ تے اس دے رسول دے ولایت واجب ہے تو مننا پوسی علی دی ولایت بھی واجب ہے. اللہ تھوڑی زندگی کرے تقریباً 15 بندے پریشان ہو گئے لیکن وہ اس واسطے گھٹ گئی ہے جو وہ مولوی دی زد دی چاہے بتا. مولوی دی زد تو ہی اللہ معافی دے گا. مولوی دی آ جا میں زد انہوں زد جو کڈیے 2 منٹ مینو ہور دین دے ہو زد جو کڈ لویے انہوں نے بچارے جی. سنو مستحب او عمل ہوندا ہے کرو تے ثواب ہے نہ کرو تے گناہ. چلو یار سر ہلاؤ چا سر اللہ جو بولن کی دے سر بنایا ہے سر ہلا بھائی. مستحب اس عمل نو آدن بھائی کرو ثواب نہ کرو گناہ. واجب کرنا لازم ضروری نہ کر سو گناہ نہ کر سو عذاب. جملہ آکھاں 8 جملہ سنا ہے دلیل قرآن چوں واجب دی دلیل قرآن چوں. 18 ذوالحجہ نو پاک رسول نے 125,000 دے مجمع وچ علی ون شیعہ نو تے پتہ ہے 18 ذوالحجہ نو کیا ہویا غدیر اچ کے ہوئے وہ میرے بچے علیون اعلان ہوئے 18 یا علی یا علی یا علی. مولا زندگی کرے بزرگاں دی. غور ہے
18 ਨੂੰ ਖਤਮ, 18 ਨੂੰ ਵਿਲਾਇਤ ਦਾ ਐਲਾਨ, 18, 19 ਤੇ 20 ਤ੍ਰੈ ਦਿਹਾੜੇ ਰਸੂਲ ਗਦੀਰ ਦੇ ਮੈਦਾਨ ਵਿੱਚ ਰਹੇ, 3 ਦਿਨ, ਠੀਕ ਹੈ। 21, 22 ਬਾਅਦ ਨੇ ਲਿਖਿਆ 21 ਨੂੰ ਜ਼ਿਲਹਿਜਾ ਨੂੰ, ਬਾਅਦ ਨੇ ਲਿਖਿਆ 22 ਜ਼ਿਲਹਿਜਾ ਨੂੰ ਮਦੀਨੇ ਆ ਗਏ, ਠੀਕ ਹੈ। ਮਦੀਨੇ ਇੱਕ ਬੰਦਾ ਡਾਚੀ ਤੇ ਚੜ ਕੇ ਨਾ, ਡਾਚੀ ਤੇ ਚੜ ਕੇ ਆ ਗਿਆ, ਉਸ ਡਾਚੀ ਬੱਧੀ ਖਜੂਰ ਦੇ ਦਰਖਤ ਨਾਲ। ਉਸਨੇ ਕਿਹਾ ਮਦੀਨੇ ਵਾਲੇ ਰਸੂਲ ਕਿੱਥੇ? ਉਹਨਾਂ ਕਿਹਾ ਉਹ ਬੈਠੇ। ਬੜੇ ਗੁੱਸੇ ਵਿੱਚ, ਬੜੀ ਕਾਵੜ ਵਿੱਚ ਅੰਦਰ ਆਇਆ, ਅਸਲਾਮ ਵਾਲੇਕਾ ਯਾ ਰਸੂਲ ਅੱਲਾ। ਰਹਿਮਤ ਅਲੀ ਲਾਲਮੀਨ ਨੇ ਬੜੇ ਧੀਮੇ ਸੋਹਣੇ ਲਹਿਜੇ ਵਿੱਚ ਫਰਮਾਇਆ, ਮੇਰੇ ਸਲਾਮ। ਉਸਨੇ ਖੈਰੀਅਤ ਪੁੱਛੀ, ਕੁਰਾਨ ਪੜ੍ਹਦਾ ਖੜਾ। ਸਾ ਅਲਾ ਸਾਇਲੁਨ ਬਿਅਜ਼ਾਬਿਨ ਵਾਕੇ ਦੀ ਤਫਸੀਰ ਕਰਦਾ ਖੜਾ, 29 ਪਾਰਾ। ਉਸਨੇ ਖੈਰੀਅਤ ਨਾ ਆਫੀਅਤ, ਉਸ ਠੱਡੀ ਹੋਈ ਇਹ ਅੰਦਾਜ਼ ਉਹਨੇ। ਉਸ ਅਗਰ ਤੁਸੀਂ ਆਖਿਆ ਆਈ ਲਾ ਇਲਾਹਾ ਇਲੱਲਾ ਪੜ੍ਹੋ, ਅਸੀਂ ਪੜ੍ਹਿਆ। ਮੁਹੰਮਦ ਰਸੂਲੁੱਲਾ ਪੜ੍ਹੋ, ਅਸੀਂ ਪੜ੍ਹਿਆ। ਕੁਰਾਨ ਅੱਲਾ ਦੀ ਕਿਤਾਬ ਹੈ, ਅਸੀਂ ਮੰਨ ਗਏ। ਕਿਬਲਾ ਖਾਬਾ ਅੱਲਾ ਦਾ ਘਰ, ਅਸੀਂ ਮੰਨ ਗਏ। ਦੀਨ ਇਸਲਾਮ ਹੈ, ਅਸੀਂ ਮੰਨ ਗਏ। ਨਬੀ ਨੇ ਬੜੇ ਸੋਹਣੇ ਲਹਿਜੇ ਵਿੱਚ ਫਰਮਾਇਆ, ਓਏ ਓਏ ਕਮਲਿਆ, ਓਏ ਚਪਲ, ਓਏ ਜਾਹਿਲ, ਤੇਜ਼ ਤਰਾਰ ਗੱਲਾਂ ਨਾ ਕਰ, ਦਿਲ ਦਾ ਮਕਸਦ ਬਿਆਨ ਕਰ। ਸਾਰੀਆਂ ਮੈਨੂੰ ਗੱਲ ਸੁਣਨੀ ਹੈ ਭਾਈ, ਹੁਣ ਦਾਦ ਨਾ ਦਿਓ ਨਾ ਦਿਓ, ਖੈਰ ਹੈ। ਮੈਂ ਬਹੁਤ ਪੜ੍ਹ ਲਿਆ, 40 ਸਾਲ ਪੜ੍ਹੀ ਸਰਵਿਸ, ਅਲਹਮਦੁਲਿਲਾ। ਤੇਰੀ ਮੌਲਾ ਜ਼ਿੰਦਗੀ ਕਰੇ, ਮੌਲਾ ਜ਼ਿੰਦਗੀ ਗੌਰ ਹੈ। ਜਿਹੜੇ ਅਲੀਓ ਨੇ ਵਲੀ ਉਲਾ ਤੇ ਮੁਨਕਰ ਇਹਨਾਂ ਉਹਨਾਂ ਨੂੰ ਸ਼ੱਕ ਪਾਉਂਦਾ, ਗੌਰ ਕਰਨਾ। ਉਸ ਕੇ ਆਖਿਆ, ਉਸ ਕੇ ਹਰਸ਼ ਮਨਵਾਈ, ਆਖਣ ਲੱਗਾ ਇਹ ਹੁਣ ਭਿਰਾ ਅਲੀ ਨੂੰ ਹੀ ਸਾਡੇ ਸਰਾਂ ਤੇ ਚੜਾਵਣ ਆ ਗਈ। ਨਬੀ ਫਰਮਾਇਆ ਕਿਵੇਂ? ਇਹ ਸੁਣੇ ਗਦੀਰ ਇਸਬ ਅਲ ਖਾਜੀ ਵਿੱਚ ਤੂੰ ਅਲੀ ਉਨ ਵਲੀ ਉਲਾ ਦਾ ਐਲਾਨ ਕਰਨ, ਤੇ ਉਸ ਆਖਿਆ ਅਲੀ ਨੂੰ ਉਂਝ ਮੰਨਣਾ ਜਿਵੇਂ ਅੱਲਾਹ ਤੇ ਰਸੂਲ ਨੂੰ ਮੰਨਣਾ। ਉਸੇ ਸੁਣਿਆ ਆਖਿਆ ਮਨ ਕੁਨ ਤੋ ਮੌਲਾ ਹੋ ਫਹਾਜ਼ਾ ਅਲੀ ਉਨ ਮੌਲਾ। ਨਬੀ ਪਾਕ ਨੇ ਫਰਮਾਇਆ ਬੇ ਇੱਜ਼ਤੀ ਵ ਨਬੂਵਤੀ, ਮੁਝੇ ਆਪਣੀ ਨਬੂਵਤ ਦੀ ਕਸਮ, ਮੁਝੇ ਆਪਣੀ ਇੱਜ਼ਤ ਕੀ ਕਸਮ। ਵਾ ਬੇ ਵਹਦਾਨੀਅਤ ਹੀ, ਔਰ ਮੁਝੇ ਅੱਲਾਹ ਕੀ ਵਹਦਾਨੀਅਤ ਕੀ ਕਸਮ। ਗਦੀਰ ਮੇ ਅਲੀ ਉਨ ਵਲੀ ਉੱਲਾਹ ਕਾ ਐਲਾਨ ਮੈਨੇ ਨਹੀਂ ਕੀਆ, ਅੱਲਾਹ ਨੇ ਕਰਵਾਇਆ। ਸਰਕਾਰ ਨੇ ਫਰਮਾਇਆ ਮੈਂ ਨਹੀਂ ਕੀਤਾ, ਓਏ ਕਮਲਿਆ, ਚਲੋ ਨਾ ਹੀ ਚਾਹੁੰਦਾ, ਓਏ ਹਾਰਿਸਾ, ਹਾਰਿਸ ਬਿਨ ਨੋਮਾਨ ਫੇਰੀ। ਅੱਛਾ ਤੁਹਾਨੂੰ ਕੋਈ ਹੋਰ ਦੱਸਾਂ, ਪੂਰੇ ਵਾਲੇ ਵੱਲੋਂ ਤੇ ਦੂਰ ਦੂਰ ਤੋਂ ਆਏ ਹੋਏ ਅਜ਼ਾਦਾਰਾਂ, ਅਲੀ ਉਨ ਵਲੀ ਉੱਲਾ ਦਾ ਮੁਨਕਰ ਹੁੰਦਾ ਹੀ ਹਾਰੇ ਸੀ। ਸਰਕਾਰ ਆਖੇ ਓਏ ਹਾਰੇ ਸਾ, ਮੈਂ ਨਹੀਂ ਕੀਤਾ। ਓਏ ਅਲੀ ਉਨ ਵਲੀ ਉੱਲਾ ਦੇ ਐਲਾਨ ਤੇ ਮੇਰੀ 60-62 ਸਾਲਾਂ ਦੀ ਤਬਲੀਗ ਮਿਹਨਤ ਉੱਤੇ ਦਾਂ ਤੇ ਲੱਗ ਗਈ ਹੈ। ਜਿਹੜੇ ਰੋਟੀ ਨੂੰ ਚੋਚੀ ਆਦੇ ਹੋ ਨਾ, ਉਹਨਾਂ ਨਾਲ ਗੱਲ ਨਹੀਂ, ਚੋਚੀ ਵਾਲਾ ਕੋਈ ਬੈਠਾ ਤਾਂ। ਹਜ਼ਰਤ ਆਖਿਆ ਮੈਂ ਮੁਹੰਮਦ ਦੀ ਮਿਹਨਤ, 60-62 ਸਾਲ ਦੀ ਮਿਹਨਤ ਕਿਵੇਂ ਹਰ ਸਕਾ ਕਿਵੇਂ? ਉਸ ਆਖਿਆ ਅੱਲਾ ਫਰਮਾਇਆ ਵਾ ਇਨ ਲਮ ਤਫਅਲ ਫਮਾ ਬਲਗਤਾ ਰਿਸਾਲਤਾ, ਅਗਰ ਤੂੰ ਨੇ ਆਜ ਅਲੀ ਉਨ ਵਲੀ ਉੱਲਾ ਇਨ ਲੋਕੋਂ ਤੱਕ ਨਾ ਪਹੁੰਚਾਇਆ, ਤੂੰ ਨੇ ਪੂਰੀ ਜ਼ਿੰਦਗੀ ਮੇਰੀ ਰਿਸਾਲਤ ਕਾ ਕੋਈ ਕੰਮ ਨਹੀਂ ਕੀਤਾ। ਬੋਲੋ
ਏਡਾ ਪੱਕਾ ਬੰਦਾ ਹਾਈ ਨਾ ਏਡਾ ਰਸੂਲ ਉਹਨੂੰ ਸਮਝਾਇਆ ਸਮਝ ਜਾਵਿਆ ਉਹਨੂੰ ਸਮ ਆਖਿਆ ਬਿਸ਼ਮਿਲ ਮਗਰ ਨਹੀਂ ਏਡਾ ਬੁਗਜ਼ ਅਲੀ ਹਾਏ ਹਾਏ ਏਡੀ ਅਲੀ ਦੀ ਦੁਸ਼ਮਣੀ ਉਸ ਜ਼ਾਲਿਮ ਦੇ ਵਿੱਚ ਹਾਈ ਨਾ ਉਹ ਨਿਕਲਾ ਖਤਮ ਨਿਕਲਾ ਬਹਿਰ ਅਤੇ ਇਹਨੇ ਹੱਥ ਕਰਕੇ ਆ ਗਿਆ ਯਾ ਅੱਲਾਹ ਅਗਰ ਤੇਰੇ ਮਹਬੂਬ ਮੁਹੰਮਦ ਨੇ ਅਲੀ ਉਨ ਵਲੀ ਉੱਲਾਹ ਦਾ ਐਲਾਨ ਤੇਰੇ ਹੁਕਮ ਨਾਲ ਕੀਤਾ ਮੇਰੇ ਉੱਤੇ ਪੱਥਰ ਦਾ ਅਜ਼ਾਬ ਭੇਜ ਅਜ਼ਾਬ ਦੀ ਬੇ ਨਹੀਂ ਮੁੱਕੀ ਕਿਬਲਾ ਮਖਦੂਮ ਸਾਹਿਬ ਅਜ਼ਾਬ ਦੀ ਬੇ ਖਤਮ ਨਹੀਂ ਹੋਈ ਇੱਥੇ ਬੜੀਆਂ ਗੱਲਾਂ ਮੈਂ ਛੋੜ ਦਿੱਤੀਆਂ ਪੱਥਰ ਦੀ ਪੜੀ ਤਫਸੀਰ ਕੁਰਾਨ ਪੜ੍ਹਦਾ ਖੜਾ ਪੱਥਰ ਦੀ ਪੜੀ ਨਾਜ਼ਿਲ ਹੋਈ ਥੱਲੇ ਹਾਰਿਸ ਉੱਤੇ ਪੱਥਰ ਦੀ ਪੜੀ ਸੋਹਣਾ ਕਰਕੇ ਆਖਾਂ ਤੁਹਾਡੇ ਮੂੰਹ ਚੋਂ ਸੁਭਾਨ ਅੱਲਾਹ ਨਿਕਲੇ ਤੱਲੇ ਅਲੀਉਨ ਵਲੀਉਲਾਹ ਦਾ ਮੁਨਕਰ ਉੱਤੇ ਅਜ਼ਾਬ ਖੁਦਾ ਸਾਰੀਆਂ ਗੱਲਾਂ ਖਤਮ ਫਿਰ ਕਦੀ ਜ਼ਿੰਦਗੀ ਰਹੀ ਜ਼ਿਆਰਤ ਤੇ ਮੈਂ ਮੁਸ਼ਰਫ ਤੁਹਾਡੀ ਜ਼ਿਆਰਤ ਤੋਂ ਹੋਇਆ ਤੇ ਇਨਸ਼ਾਅੱਲਾ ਸਾਦਾਤ ਮੋਮਿਨੀਨ ਮਿੰਬਰ ਦੇ ਕਸਮ ਉੱਤੇ ਤੁਹਾਡੀ ਮੇਰੀ ਜ਼ਬਾਨੀ ਚਾਹਦਨ ਹਾਲ ਹੈ ਹਾਲ ਮਚ ਗਏ ਉਰਦੂ ਵਿੱਚ ਆਦਨ ਸ਼ੋਰੋ ਹੁਲ ਮਚ ਗਿਆ ਹੋਰਸ ਮਰ ਗਿਆ ਹੋਰਸ ਮਰ ਗਿਆ ਹੋਰਸ ਮਰ ਗਿਆ ਨਬੀ ਵੀ ਬਹਿਰ ਆ ਗਏ ਥੱਲੇ ਪੜੀ ਦੇ ਫੜਕਦਾ ਪਈ ਹੁਣ ਜੁਮਲਾ ਸੁਣਿਆ ਤੇ ਮੈਨੂੰ ਦੁਆ ਕਰਿਆ ਮੈਂ ਸਾਹਿਬ ਨਹੀਂ ਪੜ੍ਹਨਾ ਬਸ ਯਾ ਅਲੀ ਯਾ ਅਲੀ ਗੌਰ ਕਰਿਆ ਮੈਨੂੰ ਮਿੰਬਰੇ ਪਾਕ ਦੀ ਕਸਮ ਰਸੂਲੇ ਪਾਕ ਨੇ ਹੱਥ ਖੜੇ ਇਲਮ ਦੋਸਤ ਭਾਈ ਸੁਣੋ ਇਲਮ ਦੋਸਤ ਭਾਈ ਯਾ ਅੱਲਾਹ ਜੀ ਮੇਰਾ ਮਹਬੂਬ ਵਾਅਦਾ ਭੁੱਲ ਗਿਆ ਕੁਰਾਨ ਪੜ੍ਹਦਾ ਪਿਆ ਹਦੀਸ ਦਾ ਮੁਨਕਰ ਕਾਫਿਰ ਨਹੀਂ ਹੁੰਦਾ ਕੁਰਾਨ ਦਾ ਮੁਨਕਰ ਕਾਫਿਰ ਹੁੰਦਾ ਅੱਲਾਹ ਆਖੇ ਮੈਂ ਤੇ ਭੁੱਲਣ ਵਾਲਾ ਨਾ ਸੂਰੇ ਆਇਤੁਲ ਕੁਰਸੀ ਲਾ ਸ਼ੈਨਾ ਤੁਮ ਵਲਾ ਨੌਮ ਨਾ ਮੈਨੂੰ ਕਦੀ ਨੀਂਦ ਆਈਏ ਨਾ ਊਂਘ ਆਈਏ ਮੈਂ ਤੇ ਅੱਲਾਹ ਸਾਈਂ ਮੇਰੇ ਨਾਲ ਵਾਅਦਾ ਨਾ ਵੀ ਕੀਤਾ ਮਾ ਕਾਨ ਅੱਲਾਹੂ ਲਿਯੁਅਜ਼ਬਹੁਮ ਵਅੰਤਾ ਫੀਹਿਮ ਐ ਰਸੂਲ ਜਹਾਂ ਤੂੰ ਹੋਗਾ ਵਹਾਂ ਅਜ਼ਾਬ ਨਹੀਂ ਆਏਗਾ ਸੈਦ ਨੂੰ ਦੁਆ ਕਰਿਆ ਹੈ ਜਹਾਂ ਤੂੰ ਹੋਗਾ ਵਹਾਂ ਅਜ਼ਾਬ ਅੱਲਾ ਸਾਈਂ ਇਹੋ ਦਾਦਾ ਖਾਣਾ ਵਾਅਦਾ ਭੁੱਲ ਗਿਆ ਮੈਂ ਹੀ ਖਾਣਾ ਤੇ ਬੰਦਾ ਹੀ ਮਾਰ ਸੱਟੇ ਮੈਂ ਹੀ ਖਾਣਾ ਬੰਦਾ ਹੀ ਮਰ ਗਈ ਹੈ ਮੇਰੇ ਹੁੰਦਿਆਂ ਮਰ ਗਈ ਹੈ ਵਾਅਦਾ ਨਹੀਂ ਹੁਣ ਸੁਣਾ ਹੈ ਬਾਈ ਕਿਹੜਾ ਬੰਦਾ ਜਿਹਦੇ ਮੂੰਹ ਚੋਂ ਯਾਦ ਹੀ ਨਾ ਨਿਕਲ ਸੀ ਅੱਲਾ ਨੇ ਫਰਮਾਇਆ ਮਹਬੂਬਾ ਗੌਰ ਨਾਲ ਸੁਣ ਦੁਸ਼ਮਣ ਹੋਵੇ ਮੇਰਾ ਮੁਸ਼ਰਕ ਜਿਹੜਾ ਮੈਨੂੰ ਨਾ ਮੰਨੇ ਦੁਸ਼ਮਣ ਹੋਵੇ ਮੇਰਾ ਕਿਸੇ ਵਜ੍ਹਾ ਤੋਂ ਤੇਰੇ ਕੋਲ ਆਇਆ ਬੈਠਾ ਹੋਵੇ ਉਹ ਕਾਬਲੇ ਅਜ਼ਾਬ ਹੈ ਨਾ ਮਗਰ ਤੇਰੀ ਵਜ੍ਹਾ ਤੋਂ ਮੈਂ ਅਜ਼ਾਬ ਨਹੀਂ ਭੇਜਿਆ ਮੁਨਕਰ ਹੋਵੇ ਤੇਰਾ ਕਾਫਿਰ ਉਹ ਹੈ ਨਾ ਕਾਬਿਲ ਅਜ਼ਾਬ ਮਗਰ ਮੈਂ ਅਜ਼ਾਬ ਨਹੀਂ ਭੇਜਿਆ ਵਾਅਦਾ ਹੋ ਗਿਆ ਪੱਕਾ ਹਾਂ ਅੱਲਾ ਸਹੀ ਹੋ ਗਿਆ ਆਵਾਜ਼ ਹੈ ਮਹਬੂਬਾ ਤੈਨੂੰ ਹੀ ਮੰਨੇ ਮੈਨੂੰ ਹੀ ਮੰਨੇ ਤੇ ਮੁਨਕਰ ਹੋਵੇ ਮੇਰੇ ਅਲੀ ਵਲੀ ਦਾ ਤੇਰੀ ਮੌਜੂਦਗੀ ਵਿੱਚ ਅਗਰ ਮੇਰੇ ਕੋਲ ਮੰਗੇ ਅਜ਼ਾਬ ਤੇ ਮੈਂ ਉਸਦੇ ਉੱਤੇ ਅਜ਼ਾਬ ਨਾ ਭੇਜਾਂ ਵੱਧ ਮੈਂ ਅਲੀ ਦਾ ਅੱਲਾਹ ਕੈਸਾ ਅੱਲਾ ਜ਼ਿੰਦਗੀ ਕਰੇ ਨਤੀਜਾ ਬਾਈ ਇੱਕ ਇੱਕ ਮਿੰਟ ਦਾ ਨਤੀਜਾ ਜਿਹੜੀ ਮੈਂ ਗੱਲ ਕੀਤੀ ਆਈ ਕਿ ਵਾਜਿਬ ਵਾਜਿਬ ਉਹ ਹੁੰਦਾ ਹੈ ਜਿਸ ਦਾ ਕਰਨਾ ਜ਼ਰੂਰੀ ਹੈ ਨਾ ਕਰੋ ਤੇ ਗੁਨਾਹ ਕੁਰਾਨ ਚੋਂ ਹੁਣ ਤੁਸੀਂ ਹਾਂ ਨਾ ਕਰਨੀ ਹੈ ਇਹ ਹਾਰਿਸ ਬਿਨ ਨੋਮਾਨ ਫੇਰੀ
لا الہ الا اللہ پڑھتا ہے، محمد الرسول اللہ قرآن نو منیندا ہے، دین دا اسلام آئی، قبلائیں دا کعبہ آئی، پانچ وقت دی نماز آئی، سونی داڑھی آئی، ہر شے کہندا منکر ہے، آخر تائیں بولو کہندا منکر ہے، علی دا اگر علی ولی اللہ مستحب ہوندا تے اللہ اینو ماریا کیوں؟ بولو غور ہے، اگر علی ولی اللہ مستحب ہے تو ہر شے نو من رہا ہے علی تو بغیر، اللہ کے مستحب پہ چلو نہیں مندا خیر، اللہ کے نہیں، علی ولی اللہ اسی طرح ضروری ہے جس طرح لا الہ الا اللہ محمد الرسول اللہ ضروری ہے، میں اپنے دشمن نو چھوڑ سکتا علی دے دشمن نو نہیں چھوڑ سکتا، نہیں میں نے ایک حد بلند کر کے نعرہ ہے دری، اچھا جی ہاں پانچ ہی بھائی پانچ پانچ یار بھائی سارے حضرات نہ مل کے ایک نعرہ ہور مار لیں، نعرہ ولایت جدا جواب ہے علی، جڑا مرے مرے، جڑا سڑے سڑے، تے جڑا ٹھرے نہیں، کئی بندے رہ گئے، سارے مل کے حد بلند کر کے نعرہ ولایت